ਉੱਥੇ ਕੁੱਤਿਆਂ ਦੇ ਵੀ ਹਕੂਕ ਨੇ, ਇੱਥੇ ਇਨਸਾਨਾਂ ਦੇ ਵੀ ਕੋਈ ਨਹੀਂ। ਔਰ ਇਹ ਸਾਡਾ ਗੁਨਾਹ ਕਿਉਂ ਨਹੀਂ? ਕਿਉਂਕਿ ਅੱਜ ਤੀਕਰ 5 ਸਾਲ ਬਾਅਦ ਅਸੀਂ ਕਹਿੰਦੇ ਆਇਆ ਆਇਆ ਸ਼ੇਰ ਆਇਆ ਬੱਲਾ ਆਇਆ। ਕਦੀ ਤੁਸੀਂ ਕਿਹਾ ਕਿ ਤੂੰ 5 ਸਾਲ ਬਾਅਦ ਆਇਆ, ਇੱਥੇ ਹਿਸਾਬ ਦੇ ਕਿੱਤਾ ਕੀ ਹੈ? 5 ਸਾਲ ਜਮਹੂਰੀਅਤ ਦਾ ਮਤਲਬ ਕੀ ਹੈ? ਜਦੋਂ 5 ਸਾਲ ਬਾਅਦ ਕੋਈ ਤੁਹਾਡੇ ਦਰਵਾਜ਼ੇ ਤੇ ਵੋਟ ਮੰਗਣ ਆਏ, ਉਹਨੂੰ ਕਹੋਗੇ ਉੱਥੇ ਤੇਰਾ ਪਹਿਲੇ ਇਨਸਾਫ ਹੋਏਗਾ। ਜਿਵੇਂ ਲੱਖਾਂ ਮਰਬਾ ਮੀਲ ਦੇ ਹੁਕਮਰਾਨ ਨੂੰ ਦਰਬਾਰ ਵਿੱਚ ਉੱਠ ਕੇ ਇੱਕ ਬੰਦਾ ਪੁੱਛ ਸਕਦਾ ਹੈ ਕਿ ਬਾਬਾ ਸਾਡੇ ਕੋਲ ਪਾਣ ਆਸਤੇ ਨਵਾਂ ਕੁੱਤਾ ਕੋਈ ਨਹੀਂ, ਤੁਸੀਂ ਕਿੱਥੋਂ ਪਾਇਆ ਹੈ? ਪੁੱਛਿਆ ਜਾਏ ਕਿ ਕਿਸੇ ਹੁਕਮਰਾਨ ਨੂੰ ਜਿਸ ਤੇ ਮੁੰਤਬ ਕੀਤਾ, ਉੱਠ ਕੇ ਨਾ ਪੁੱਛਿਆ ਜਾਏ ਕਿਰੇ ਬਾਨ ਤੋਂ ਫੜ ਕੇ ਪੁੱਛਿਆ ਜਾਏ ਉਸਮਾਨ ਗਜ਼ਰ ਮੰਗਣ ਇਨਸ਼ਾਅੱਲਾ। ਔਰ ਮੈਂ ਜਵਾਬ ਦੇਵਾਂਗਾ, ਕਿਉਂਕਿ ਤੁਹਾਡੀ ਇਹ ਮੁਹੱਬਤ ਮੇਰੇ ਉੱਤੇ ਕਰਜ਼ ਹੈ ਇਨਸ਼ਾਅੱਲਾ। ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਜਿਮਨੇਜ਼ੀਅਮ ਬਣੇਗਾ, ਉਹਦੇ ਵਿੱਚ ਜਿਮ ਵੀ ਹੋਏਗਾ, ਉਹਦੇ ਵਿੱਚ ਸਪੋਰਟਸ ਫੈਸਿਲਿਟੀਜ਼ ਵੀ ਹੋਣਗੀਆਂ, ਉਹਦੇ ਵਿੱਚ ਜਨਾਬ ਟੇਬਲ ਟੈਨਿਸ ਵੀ ਹੋਏਗਾ, ਉਹਦੇ ਵਿੱਚ ਲਾਇਬ੍ਰੇਰੀ ਵੀ ਹੋਏਗੀ, ਉਹਦੇ ਵਿੱਚ ਸਵਿਮਿੰਗ ਪੂਲ ਵੀ ਹੋਏਗਾ। ਕਿਉਂਕਿ ਹਰ ਇੱਕ ਰੁਪਈਆ ਜਿਹੜਾ ਖਰਚਨੇ ਆ, 19 ਪੈਸੇ ਗੌਰਮੈਂਟ ਨੂੰ ਟੈਕਸ ਦਿੰਦੇ ਆ। ਤੁਸੀਂ ਸਾਰੇ ਲੋਕ 1 ਰੁਪਇਆ ਜਿਹੜਾ ਖਰਚਦੇ ਹੋ, 19 ਪੈਸੇ ਗੌਰਮੈਂਟ ਨੂੰ ਟੈਕਸ ਦਿੰਦੇ ਹੋ, ਤੇ ਤੁਹਾਡਾ ਰਾਈਟ ਹੈ। ਤੇ ਜੇ ਇਹ ਜਿਮਨੇਜ਼ੀਅਮ ਨਾ ਬਣੇ, ਬੱਸਾਂ ਮੈਂ ਲੈ ਕੇ ਆਵਾਂਗਾ, ਸਵਾਰੀਆਂ ਮੈਂ ਲੈ ਕੇ ਆਵਾਂਗਾ, ਕੋਚਾਂ ਮੈਂ ਲੈ ਕੇ ਆਵਾਂਗਾ, ਲਾਹੌਰ ਜ਼ਿਆਦਾ ਦੂਰ ਨਹੀਂ, ਆਪਣਾ ਹੱਕ ਲੈ ਕੇ ਆਵਾਂਗੇ। ਯਕੀਨ ਤੇ ਕਰਕੇ ਦੇਖੋ ਇੱਕ ਵਾਰ ਕਿ ਤੁਹਾਡੇ ਵੋਟ ਦੀ ਤਾਕਤ ਬਦਲ ਸਕਦੀ ਹੈ ਤਕਦੀਰ ਨੂੰ ਕਿ ਨਹੀਂ ਬਦਲ ਸਕਦੀ। ਕੋਈ ਵਾਟਰ ਫਿਲਟਰ ਨਹੀਂ ਲਗਵਾਉਣਾ, ਪੂਰੇ ਜ਼ਿਲ੍ਹੇ 'ਚ ਇੱਕ ਵਾਟਰ ਫਿਲਟਰ ਨਹੀਂ ਲਗਵਾਉਣਾ। ਇਨਸ਼ਾਅੱਲਾ ਘਰ ਦੀ ਟੂਟੀ ਖੋਲੋਗੇ ਉਹ ਤੁਹਾਡਾ ਤਮਾਮ ਦੋਸਤਾਂ ਦਾ ਪੰਜਾਬੀ ਵਿੱਚ ਤਕਰੀਰ ਕਰ ਲੈਣਾ ਤਾਂ ਕਿ ਤਮਾਮ ਦੋਸਤਾਂ ਨੂੰ, ਬਜ਼ੁਰਗਾਂ ਨੂੰ, ਬਾਈਆਂ ਨੂੰ ਸਮਝ ਆ ਜਾਵੇ। ਮੈਂ ਤੁਹਾਡਾ ਤਮਾਮ ਦੋਸਤਾਂ ਦਾ, ਬਾਈਆਂ ਦਾ, ਬਜ਼ੁਰਗਾਂ ਦਾ ਤਹਿ ਦਿਲ ਨਾਲ ਮਸ਼ਕੂਰ ਹਾਂ। ਮੈਂ ਇਸ ਕਾਬਿਲ ਨਹੀਂ, ਤੁਸੀਂ ਮੈਨੂੰ ਜਿੰਨੀ ਇਤਨੀ ਇੱਜ਼ਤ ਦਿੱਤੀ ਹੈ। ਇਹ ਤਮਾਮ ਇੱਜ਼ਤਾਂ ਹਜ਼ੂਰ ਆਕਾ ਸੱਲੱਲਾਹੁ ਅਲੈਹਿ ਵਸੱਲਮ ਦੀ ਨਿਸਬਤ ਨਾਲ ਨੇ ਔਰ ਉਹਨਾਂ ਦੀ ਨੌਕਰੀ ਦਾ ਨਤੀਜਾ ਨੇ। ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨ ਤੋਂ ਬਾਅਦ ਖਸੂਸਨ ਬਿਲ ਖਸੂਸ ਰਜ਼ਾਕ ਚੌਹਾਨ ਸਾਹਿਬ ਦਾ, ਅਰਸ਼ਦ ਦੂਰ ਸਾਹਿਬ ਦਾ, ਹਾਜੀ ਰਾਊਫ ਸਾਹਿਬ ਦਾ, ਹਾਜੀ ਹੁਨੈਨ ਸਾਹਿਬ ਦਾ, ਅਬਦੁਲ ਕਿਊਮ ਸਾਹਿਬ ਦਾ, ਜ਼ਾਹਿਦ ਹੁਸੈਨ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ। ਤੁਹਾਡਾ ਫਿਰ ਸ਼ੁਕਰੀਆ ਦੁਬਾਰਾ ਇਸ ਵਾਸਤੇ ਅਦਾ ਕਰਨਾ ਕਿ ਤੁਸੀਂ ਇਤਨੀ ਸਰਦੀ ਵਿੱਚ ਖੜੇ ਹੋ। ਲੇਕਿਨ ਇਨਸ਼ਾਅੱਲਾ ਜਿਸ ਟਾਈਮ ਆਮਿਰ ਭਾਈ ਦਾ ਵੀ ਮੈਂ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਨਾ ਵਾਂ, ਤਮਾਮ ਦੋਸਤਾਂ ਦਾ ਸ਼ੁਕਰੀਆ ਇਸ ਵਾਸਤੇ ਅਦਾ ਕੀਤਾ। ਨਾ ਇਸ ਵਾਸਤੇ ਲੈਣਾ ਕੋਈ ਰਹਿ ਵੀ ਜਾਏ ਤਾਂ ਮੇਰੀ ਮਾਜ਼ਰਤ ਕਬੂਲ ਕਰੇ, ਜੇ ਤੁਸੀਂ ਸਾਰੇ ਖਰਾਜੇ ਤਹਿਸੀਨ ਦੇ ਲਾਇਕ ਹੋ, ਤੁਸੀਂ ਕੋਈ ਇੱਥੇ ਕਿਸੇ ਸਿਆਸਤਦਾਨ ਵਾਸਤੇ ਇਕੱਠੇ ਨਹੀਂ ਹੋਏ। ਮੈਂ ਕੋਈ ਸਿਆਸਤਦਾਨ ਨਹੀਂ, ਮੇਰਾ ਤਾਰੁਫ ਹੈ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਦੇ ਦਰ ਦਾ ਕੁੱਤਾ, ਔਰ ਕੋਈ ਉਹਨਾਂ ਦੀ ਹੁਰਮਤ ਵੱਲ, ਉਹਨਾਂ ਦੀ ਨਾਮੂਸ ਵੱਲ ਅੱਖ ਚੁੱਕ ਕੇ ਵੀ ਵੇਖੇ ਤੇ ਮੇਰੀ ਡਿਊਟੀ ਹੈ ਪੌਂਕਣਾ। ਕੋਈ ਤਾਰੁਫ ਨਹੀਂ ਮੇਰਾ, ਮੈਂ ਕੋਈ ਸਿਆਸਤਦਾਨ ਨਹੀਂ। ਬਾਕੀ ਗੱਲਾਂ ਕਰਾਂਗੇ ਬਾਅਦ ਵਿੱਚ। ਤੁਹਾਡੇ ਮੁਤਾਲਬਾਤ ਇਹ ਨਹੀਂ ਕਿ ਮੈਂ ਸਿਆਸਤਦਾਨ ਜਾਂ ਮੈਂ ਇਲੈਕਸ਼ਨ ਲੜ ਰਿਹਾ, ਤੇ ਮੁਤਾਲਬੇ ਮੈਂ ਸੁਣ ਕੇ ਕਹਿ ਦਿਆਂਗਾ ਕਿ ਜਨਾਬ ਹਰ ਚੀਜ਼ ਦੁੱਧ ਪੰਜਾਰਾ ਦੁੱਧ ਦੀਆਂ ਨਹਿਰਾਂ ਬਹਿ ਜਾਣਗੀਆਂ। ਮੇਰੀ ਸਿਆਸਤ ਮੇਰੇ ਮਨਸ਼ੂਰ ਤੇ ਘੁੰਮੇਗੀ, ਮੇਰਾ ਮਨਸ਼ੂਰ ਮੇਰੇ ਹੱਥ ਚ, ਤੁਸੀਂ ਤਮਾਮ ਲੋਕ ਦੇਖ ਰਹੇ ਹੋ। ਔਰ ਮੇਰੀ ਸਿਆਸਤ ਦਾ ਤਰੀਕਾਕਾਰ ਜਾਂ ਮੇਰੀ ਨੌਕਰੀ ਦਾ ਤਰੀਕਾਕਾਰ ਇਹ ਵੀ ਨਹੀਂ ਕਿ ਅੱਜ ਮੈਂ ਇੱਥੇ ਖੜੇ ਹੋ ਕੇ ਤਕਰੀਰ ਕਰ ਲਈ ਤੇ ਅੱਗੋਂ ਮੈਂ ਬਿਜਲੀ ਮੱਲੇ ਨਹੀਂ ਆਉਣਾ ਜਾਂ ਮੈਂ UC 4 ਚ ਨਹੀਂ ਆਉਣਾ। ਇੱਕ ਇੱਕ ਦਰਵਾਜ਼ੇ ਤੇ ਇਹ ਮਨਸ਼ੂਰ ਪਹੁੰਚੇਗਾ ਔਰ ਇਹ ਮੈਂ ਖੁਦ ਪਹੁੰਚਾਵਾਂਗਾ, ਬਜ਼ਾਤੇ ਖੁਦ ਮੈਂ ਇੱਕ ਇੱਕ ਦਰਵਾਜ਼ੇ ਤੇ ਜਾਵਾਂਗਾ। ਮੇਰੇ ਵਾਸਤੇ ਵਜ਼ੀਰ ਆਜ਼ਮ ਦਾ ਵੋਟ ਵੀ ਉਹੀ ਹੈਸੀਅਤ ਰੱਖਦਾ ਹੈ ਔਰ ਸਵੇਰ ਦਿਹਾੜੀ ਕਰਕੇ ਸ਼ਾਮ ਨੂੰ ਬੱਚਿਆਂ ਨੂੰ ਖਾਣਾ ਖਵਾਉਣ ਵਾਲੇ ਮਜ਼ਦੂਰ ਦਾ ਵੋਟ ਵੀ ਉਹੀ ਹੈਸੀਅਤ ਰੱਖਦਾ ਹੈ। ਹਾਜੀ ਸਾਹਿਬ ਨੇ ਤਾਲੀਆਂ ਨਹੀਂ ਮਾਰਨੀਆਂ, ਨਾਰੇ ਲਾਉਣੇ ਨੇ ਤਾਜਦਾਰੇ ਖਤਮੇ ਨਬੂਵਤ ਦੇ ਇਨਸ਼ਾ
मेरे बड़े भाई ने क्या है, यह मंशूर पहले छप चुके हैं, गल्ला मुतालबे आज इत्थे होए ने, ग्राउंड नहीं मिलेगी। मैं मेरी सारी कानून की तालीम बरतानिया की है, मैं बैरिस्टर तारुफ मेरा कोई नहीं, अपनी तारीफ नहीं कर रहा, तारुफ वही है जरा पहले दस दिता, लेकिन माड़ा जा प्रोफेसर भी हाँ बैरिस्टर भी हाँ, और ये सारे काम कराने मैं एम पी ए मुंथे बोन की भी जरूरत नहीं, क्योंकि मैं आईन भी जानना वा, मैं कानून भी जानना वा, इन्हों की अर्जी ने दिता नहीं, थोड़े दरबार में आकर थोड़े हुक्मां नूं ना दे के जाना, एक दफा उस बंदे नूं मुंतब करके दे वेखो, अपने आप पर यकीन करके दे वेखो, अपने वोट पर यकीन करके दे वेखो कि उस नुमाइंदे नूं चुना के जिहड़े नुमाइंदे नूं कानून का पता है, हकूक का पता है, आइन का पता है, देखिए जी हर चीज तहलीज ते आती है, इंशाअल्लाह ग्राउंडां नहीं मिलनगियां। मेरे इस मंशूर दे विच लिखिया होया कि हर मुहल्ले नूं और हर पिंड नूं, बरतानिया का जिक्र इस वास्ते किया है कि उत्थे कुत्तियां दे भी हकूक ने, इत्थे इंसानां दे भी कोई नहीं, और यह साडा गुनाह है क्यों नहीं, क्योंकि अज तिकर पांच साल बाद असीं कहिंदे आया आया शेर आया पल्ला आया, कदी तुसा क्या कि तू पांच साल बाद आया इत हिसाब दे किता की है, पांच साल जमहूरियत का मतलब की है, जो पांच साल बाद कोई दरवाजे दरवाजे से वोट मंगन आए उन्हें कहो कि अच्छा तेरा पहले इंतजाम होएगा, जिमें लखां मरबा मील के हुक्मरान नूं दरबार च उठे एक बंदा पूछ सकता है कि बाबा साडे कोल पाउण वास्ते नवां कुत्ता कोई नहीं, तुसा कित्थों पाया है, पुछिया जाए जिकर किसी हुक्मरान नूं जिस टाइम मुंतब किया उठ के ना पूछा जे तेरे बान तो फड़ के पूछा जे उस्मान के दरमान बढ़ा, इंशाल्लाह और मैं जवाब देंगा, क्योंकि तुहाडी यह मुहब्बत मेरे उत्ते कर्ज है, इंशाल्लाह हर पिंड दे विच हर मोहल्ले दे विच जिमनेजियम बनेगा, उहदे विच जिम भी होएगा, उहदे विच स्पोर्ट्स फैसिलिटीज भी होणगियां, उहदे विच जनाब टेबल टेनिस भी होएगा, उहदे विच लाइब्रेरी भी होएगी, उहदे विच स्विमिंग पूल भी होएगा, क्योंकि हर एक रुपया जरा खर्चने 19 पैसे गवर्नमेंट नूं टैक्स देने, सारे लोग एक रुपया जरा खर्चते हो 19 पैसे गवर्नमेंट नूं टैक्स देते हो, ते तुहाडा राइट है, ते जे ये जिमनेजियम ना बने बसा मैं लैके आवांगा, सवारियां मैं लैके आवांगा, कोचा मैं लैके आवांगा, लाहौर ज्यादा दूर नहीं, अपना हक लैके आवांगे, यकीन से करके देखो एक दफा कि तुहाडे वोट की ताकत बदल सकती है तकदीर को कि नहीं बदल सकती, कोई वाटर फिल्टर नहीं लगवाना, पूरे जिले च एक वाटर फिल्टर नहीं लगवाना, इंशाल्लाह घर की टूटी खोलोगे वह पानी पियोगे, पानी फिल्टर हो गया आएगा, मेरे मंशूर के लिखा है, जेड़े वोट मंगन उन्होंने कहा जे कि साढ़े घर की टूटी का एक जग पानी का पी जाओ, उस्मान मांगण नूं वोट नहीं देंगे, ते जे ना पी सकण ते फिर एक दफा गैरत का मुजाहरा करना, 76 साल है पीण का पानी नहीं दे सके, होर असां ना कोई मंगना, जिंदाबाद जिंदाबाद, ते गुलाम नूं बनाया है, ये तो ताली होनी चाहिए थी, ताली होनी चाहिए थी, बात को पैगाम को समझे मैं क्या कह रहा हूं, असी किसी वारी वाले नहीं बनाया कि आज जो कहते थे और कहते पता क्या थे, ए अपना उस्मान भाई उनकी काम पे टांग रहे हैं, काम पे टांग रहे हैं, यानी कि उनको ये भी नहीं पता कि हमें कहना क्या है, तो जितना लोगों ने कैद उनके उनके काम पे टांग रही है, उनके फैसले भी उनके होंगे, तो जिनका तो सरकार के गुलामों ये एक ये वह सियासी और मजहबी जमात है जिसका नारा सिर्फ क्या है कि हम मोहम्मद अरबी का दीन लेकर आएंगे और इंशाल्लाह लेकर आएंगे और हम अपने कैद के साथ हैं, यहाँ हाफिजाबाद की सरजमीन और ये सदीक अकबर चाहो इस बात का गवाह है कि हम किसी करीब के साथ नहीं, हम मोहम्मद अरबी के दीन के साथ हैं, जिंदाबाद जिंदाबाद, और इस जमात का जो पैगाम है और वो क्या है।